सत श्री अकाल जी, मैं सतनाम सिंह। मैं सुनिया तुहानू ड्राइवर की लोड़ है। तेरे कन्न वजदे आ, अज तां बोले नहीं, तैनू कित्थों सुण गया। थोड़ी गड्डी खड़ी देखी, मैं सोचा थोड़ा ड्राइवर की लोड़ होनी है। शाबाश, गड्डी खड़ी देख ली तो तुक्का ला लिया, थोड़ा ड्राइवर की लोड़ होनी है। तो जे कि तू गुड्डी खड़ी देख लैंदा, तू तो सीधा रिश्ता लै आना सी घरे। सिमरन तुसी क्यों खड़े हो, बैठो। तुसी गलत मतलब कर रहे हो प्रोफेसर साहब। एक मिनट, तैनू किवें पता लग्या मैं प्रोफेसर साहब हाँ? क्योंकि इन्ने सवाल तो कोई टीचर या प्रोफेसर ही पूछ सकता है, तो टीचर वाली उम्र लगती नहीं। इन सद्या की नहीं इतने? ओ भुल्लर साहब, मैं ही दो चार बंदयां नूं कहा सी, हो सकदा उन्हां चों किसी ने भेजता होए। बाय द वे, मेरे हुंदे तुहानूं ड्राइवर रखण दी लोड़ की आ? भुल्लर साहब, जिहड़ा तुसीं मैनूं रोज़ छड्ड आंदे हो, इह तां तुहाडा बुढ़ापन है। बुढ़ापन नहीं हुंदा, बुढ़ापन हुंदा। आ बुढ़ापन बुढ़ापन कह के मैनूं बुढ़ापे दा अहसास ना दिवाओ। बुढ़ापन तां तुहाडा होऊगा जी, जे तुसीं मैनूं इस नौकरी ते रख लो। बुढ़ापन वाली कोई गल नहीं, इस मामले च तू मैनूं कमीना ही समझ। अच्छा, साल च किन्नी क गड्डी चला लैंदा? ਤੁਸੀਂ ਸਾਲ 'ਚ ਕਿੰਨੀ ਗੱਡੀ ਚਲਾ ਲੈਂਦੇ ਹੋ? ਅੱਜ ਤੂੰ ਕੀ ਕਰਨੀਆਂ ਪ੍ਰੋਫੈਸਰ ਦੀਆਂ ਰੀਸਾਂ? ਮੈਂ ਤਾਂ ਸਾਲ 'ਚ 25-30 ਹਜ਼ਾਰ ਕਿਲੋਮੀਟਰ ਚਲਾ ਲੈਂਦਾ। ਇੰਨੀ ਕੁ ਤਾਂ ਸਾਲ 'ਚ ਮੈਂ ਬੈਕ ਚਲਾ ਦਿੰਦਾ। ਫਿਰ ਮੈਂ ਨੌਕਰੀ ਪੱਕੀ ਸਮਝਾਂ ਜੀ। ਇੱਟ ਵਰਗੀ। ਹਾਂ ਹਾਂ, ਕੱਲ੍ਹ ਟਾਈਮ 'ਤੇ ਆ ਜਾਇਓ, ਤਨਖਾਹ ਹੋਏਗੀ 12,000। ਸਿਰਫ ਸਤ ਵਚਨ ਜੀ। ਸ਼ੁਕਰੀਆ। ਭੁੱਲਰ ਸਾਹਿਬ, ਤੁਸੀਂ ਠੀਕ ਕੀ ਕਿਹਾ ਸੀ, ਕੌਣ ਕਿਨੂੰ ਕਦੋਂ ਕਿੱਥੇ ਟੱਕਰ ਜਾਏ ਕੋਈ ਪਤਾ ਲੱਗਦਾ ਹੈ? ਸਾਡੀਆਂ ਬ੍ਰੈਕਟਾਂ 'ਚ ਸਾਨੂੰ ਹੀ ਬੰਦ ਕਰਤਾ। ਤੁਹਾਨੂੰ ਮੈਂ ਕਲੀਨਿਕ ਛੱਡ ਦੇਣਾ, ਆ ਜਾਓ। वजन गिया मेरे व्याह ते पीपणिया, वजन गिया। राजू। हाँ जी दीदी। बाहर गड्डी च सतनाम जी बैठे हैं, उन्हें एक कप चाह दे। सतनाम जी, एने साल मेनू तो कदे नहीं क्या राजू जी। तेनू जो क्या जाए ना ओना ही कर। हाँ। जा उन्हें चाह दे क्या। राजू, मालका दी कप चा। असी पुराने साडा आपस चलदा काके, कई बार ता सिद्धू साहब अपने नाल बिठा के सानू रोटी खवांदे आ। अच्छा, फिर ता मिसेज सिद्धू बुरके तोड़ तोड़ के अपने लाडले नौकर दे मुंह च भी पाउंदे होणगे। ओए तमीज नाल गल कर, मैं तेरा सीनियर हाँ। सीनियर? ओ सीनियर मेरा अफसर लग्या है, तू भी नौकर आ, भी मेरे वर्गा। ओए मैं मालका दी बकवास सुनन दी तनखा लैना, ड्राइवरां दी नहीं। ओ तेनू की लगदा किसे नू नजर नहीं आउंदा? ओ मैनू सब पता, तू इत्थे की करदा? की करदा? सिमरन दीदी नाल की चलदा? की चलदा मेरा सिमरन जी नाल की चलदा? ओ छड्ड, राजू नू चुगली करन दी आदत नहीं। सिद्धा कह डर गया, हुणी तां सिद्धू साहब नाल रोटियां खाण दी गल करदा सी तू। ओ कादा सिद्धू साहब, अपनी भैण दा व्याह तां कीता नहीं जांदा, जमा भरी पई है, शरीर पक्खों भी ਤੇ ਨੀਤ ਪੱਖੋਂ ਵੀ ਭਰੀ ਪਈ ਆ। ਆਹੀ ਕਹਿ ਰਿਹਾ ਨਾ ਤੂੰ ਭਰੀ ਪਈ ਆ, ਸਾਫ ਸਾਫ ਬੋਲ, ਕੀ ਮਤਲਬ ਹੈ ਤੇਰਾ? ਉਹ ਭਰੀ ਹੋ ਬੈਠੀ ਆ, ਨਹੀਂ ਤਾਂ ਇੱਕ ਡਰਾਈਵਰ ਨਾਲ ਮੂੰਹ ਮਾਰਨਾ ਸੀ। ਮੂੰਹ ਮਾਰਨਾ ਸੀ? ਇੱਕ ਡਰਾਈਵਰ ਨਾਲ ਮੂੰਹ ਮਾਰਨਾ ਸੀ ਸਿਮਰਨ ਜੀ ਨੇ? ਹਾਂ। ਸਾਫ ਸਾਫ ਬੋਲ ਦੇ, ਕੀ ਮਤਲਬ ਹੈ ਤੇਰਾ? ਸਾਫ ਸਾਫ ਤਾਂ ਬੋਲ ਰਿਹਾ, ਹੋਰ ਸਰ ਖਾ ਕੇ ਬੋਲਣਾ? ਮੇਰੀ ਗੱਲ ਕੰਨ ਖੋਲ ਕੇ ਸੁਣ ਲਓ ਧਿਆਨ ਨਾਲ, ਜੇ ਸਿਮਰਨ ਜੀ ਵਰਗੀ ਸ਼ਰੀਫ ਨੇਕ ਦਿਲ ਭਲੀ ਮਾਨਸ ਔਰਤ ਬਾਰੇ ਇੱਕ ਵੀ ਸ਼ਬਦ ਬੋਲਿਆ ਨਾ, ਮੈਂ ਤੈਨੂੰ ਛੱਡਣਾ ਨਹੀਂ। ਉਹ ਕਾਹਦੀ ਸ਼ਰੀਫ? ਇੰਨੀ ਅੱਗ ਤਾਂ ਅੱਗ ਨੂੰ ਨਹੀਂ ਲੱਗੀ ਹੁੰਦੀ ਜਿੰਨੀ ਉਹਨੂੰ ਲੱਗੀ ਹੋਈ ਹੈ, ਨਾ ਆਪਣਾ ਲਿਹਾਜ਼ ਕਰਦੀ ਹੈ, ਨਾ ਉਮਰ ਦਾ। ਇੱਕ ਨੰਬਰ ਦੀ ਠਰਕੀ ਹੈ, ਠਰਕੀ। ਠਰਕੀ? ਤੂੰ ਸਿਮਰਨ ਜੀ ਨੂੰ ਠਰਕੀ ਕਿਹਾ ਨਾ? ਸਾਫ ਸਾਫ ਬੋਲ, ਕੀ ਮਤਲਬ ਹੈ ਤੇਰਾ? ਸਾਫ ਸਾਫ ਬੋਲ। ਉਹ ਤਾਂ ਸਾਫ ਤਾਂ ਫਿਰ ਗਾਲਾਂ ਹੀ ਹੁੰਦੀਆਂ, ਉਹ ਦੇ ਦਾਂ। ਮੇਰੀ ਗੱਲ ਸੁਣ, ਇੱਧਰ ਆ। ਉਹ ਮੈਂ ਨਹੀਂ ਆਂਦਾ, ਤੂੰ ਇੱਧਰ ਆ ਜਾ। ਮੈਂ ਸਿਮਰਨ ਜੀ ਬਾਰੇ ਤੇਰੇ ਨਾਲ ਇੱਕ ਖਾਸ ਗੱਲ ਕਰਨੀ, ਤੂੰ ਇੱਧਰ ਆ। ਚਾਹ ਉੱਥੇ ਰੱਖ, ਚਾਹ ਉੱਥੇ ਰੱਖ, ਲੈ ਮੇਰੇ ਹੱਥ ਫੜਾ ਦੋਨੇ। ਆਜੋ ਸਿਮਰਨ ਜੀ, ਆਜੋ, ਅੱਜ ਕਿਹੜੇ ਹੋ ਨਾ ਜਿਹੜੇ ਬੋਰੀਆਂ, ਐ ਜੀ ਐ ਜੀ ਤੇਰੇ ਤੇ ਮਾਰਿਓ, ਇਹਦੇ ਆਪ ਦਾ ਹੱਥ ਵੀ ਨਾ ਪੁੱਛੇ। ਚੱਲ ਗਿਆ, ਚੱਲ ਗਿਆ। ਨਹੀਂ ਹੁਣ ਬੋਲ, ਹੁਣ ਬੋਲ, ਸਿਮਰਨ ਜੀ ਤੈਨੂੰ ਛੱਡ ਗਈ। ਆਪੇ ਸੁਲੇ ਦੇ ਹਿਸਾਬ ਨਾਲ ਮਾਰਾ, ਕੱਲ ਨੂੰ ਟੀਕੇ ਵੀ ਤੁਸੀਂ ਲਾਣੇ ਆ। ਟੀਕਾ? ਕੁੱਤਿਆ ਟੀਕਾ ਤਾਂ ਮੈਂ ਤੈਨੂੰ ਸਿਰ ਕਰਾਉਂਗੀ। ਬੋਲ।
ਦੀਦੀ ਮੈਨੂੰ ਮਾਫ ਕਰ ਦੋ ਸੌਰੀ ਮੈਨੂੰ ਗਲਤੀ ਹੋ ਗਈ ਗਲਤੀ ਤਾਂ ਸਾਡੇ ਕੋਲ ਹੋਈ ਜਿਹੜਾ ਅਸੀਂ ਤੈਨੂੰ ਘਰ ਕੰਮ ਤੇ ਰੱਖਿਆ ਤੂੰ ਮੇਰੇ ਸਤਨਾਮ ਜੀ ਦੀ ਚਾਹ ਪੀ ਲਈ ਮੇਰੇ ਸਤਨਾਮ ਜੀ ਮਤਲਬ ਕੱਲ ਨੂੰ ਮੇਰੇ ਵੀਰ ਜੀ ਦੀ ਵੀ ਚਾਹ ਪੀ ਸਕਦਾ सती जी गुड मॉर्निंग मैडम वेरी गुड मॉर्निंग टू यू दसो किथे जाना एनु ले चलो थे जिथे कोई भी ना होवे सिमरन जी फिर तो थोड़े क्लिनिक ही चलदे हां गाक ताज कल ओथे भी घटी पै रिया जिथे चलेगा चलूंगी नाल तेरे टिकटा टाई ले ले सिमरन जी वैसे गाना ए हुंदा जिथे चलेगा चलूंगी नाल तेरे टिकटा दो ले ले सती जी हां अपने बच्चे दी अद्धी टिकट भी तेरे नाल जोड़ो ना तुसी ठीक तो हो ना मैं ठीक हां चलो अब क्लिनिक चलदे मैडम क्लिनिक जाके की करना है डॉक्टर तो आप थोड़े इश्क की रोगी हुई भैया सिमर जी मेरा बाकी से चंगे डॉक्टर दिखा लेने आओ मैडम तुसी आओ आओ मैडम आओ समझते नहीं है आओ ना जल्दी करो हां मैं तोड़ तो बहुत नाराज हूं क्यों सिमरन जी की तुसी हर वक्त सिमरन जी कहंदे रहंदे हो सिर्फ सिमरन क्या करो मैं तो कहनी सिमरन भी छड्डो सिर्फ सिम को ते सिम नो अपने दिल दे मोबाइल विच फिट कर लो आईफोन वाला सिम नो के फोन च कितने फिट हुंदा जी मैं तो वैसे ही बहुत डर लग रिया जे किते सिद्धू साहब ने सुन लिया पहले उन्होंने नौकरी च कढ़ना फिर बैर कढ़ना ते सीधा मेरी पिट च मारना पिट च क्यों पजे दे बंदे ते पहले पिट च मार सकदा और के ਯਾਰੀ ਜੱਟਾਂ ਦੀ ਕੁੜੀ ਦੇ ਨਾਲ ਲਾ ਕੇ ਹੌਸਲੇ ਬੁਲੰਦ ਰੱਖੀ ਦੇ ਜੇ ਉਹਨਾਂ ਨੇ ਗੋਲੀ ਮਾਰੀ ਨਾ ਤਾਂ ਇੱਕ ਨਹੀਂ ਦੋ ਮਾਰਨੀਆਂ ਪੈਣਗੀਆਂ ਮੇਰੇ ਤੇ ਇੱਕ ਨਾਲ ਹੀ ਪਟਾਕਾ ਪੈ ਜਾਣਾ ਜੀ ਦੂਜੀ ਕਿਉਂ ਮਰਵਾਉਣ ਲੱਗਿਓ ਦੂਸਰੀ ਗੋਲੀ ਉਹਨਾਂ ਨੂੰ ਮੇਰੇ ਤੇ ਚਲਾਉਣੀ ਪਏਗੀ ਵੈਸੇ ਤੁਸੀਂ ਇਹੋ ਜਿਹੀਆਂ ਗੱਲਾਂ ਕਰ ਰਹੇ ਹੋ ਕਿਤੇ ਤੁਹਾਡੀ ਜ਼ਿੰਦਗੀ 'ਚ ਕੋਈ ਹੋਰ ਤਾਂ ਨਹੀਂ ਉਸੇ ਲਈ ਤਾਂ ਇੱਥੇ ਆਏ ਜੀ ਕੀ ਮੈਂ ਨੀਤੂ ਜੀ ਬਾਰੇ ਸੋਚਦਾ ਰਹਿਣਾ ਤੁਸੀਂ ਮੇਰੇ ਸੁਪਨੇ ਦੇਖੀ ਜਾ ਰਹੇ ਹੋ ਤੁਸੀਂ ਤੇ ਨੀਤੂ ਸਾਡਾ ਸੁਣ ਕੇ ਤਾਂ ਵੀਰ ਜੀ ਨੇ ਪਿੱਠ 'ਚ ਗੋਲੀ ਮਾਰਨੀ ਸੀ ਨਾ ਪਰ ਨੀਤੂ ਤੇ ਤੁਹਾਡੇ ਬਾਰੇ ਪਤਾ ਲੱਗਣ ਤੇ ਨਾ ਇੱਕ 'ਚ ਗੋਲੀ ਮਾਰਨਗੇ ਓਹੋ ਸਿਮਰਨ ਜੀ ਮੇਰੇ ਕਹਿਣ ਦਾ ਇਹ ਮਤਲਬ ਸੀ ਮੈਨੂੰ ਪਸੰਦ ਤਾਂ ਤੁਸੀਂ ਹੋ ਸੱਚੀ ਉੱਚੀ ਪਰ ਦੇਖੋ ਆਪਾਂ ਉਮਰ ਦੇ ਹਿਸਾਬ ਨਾਲ ਵੱਡੇ ਆ ਆਪਾਂ ਨੂੰ ਨੀਤੂ ਬਾਰੇ ਸੋਚਣਾ ਚਾਹੀਦਾ ਜਿਹੜੀ ਵਿਚਾਰੀ ਆਪਣੇ ਪਤੀ ਪਰਮੇਸ਼ਰ ਨੂੰ ਛੱਡ ਕੇ ਇੱਥੇ ਆਈ ਬੈਠੀ ਹੈ ਪਤੀ ਪਰਮੇਸ਼ਰ ਨਹੀਂ ਪੂਰਾ ਕੰਜਰ ਆ ਕੰਜਰ ਤੁਸੀਂ ਮੇਰੇ ਮੂੰਹ ਤੇ ਗੱਲ ਕਰ ਰਹੇ ਹੋ ਤੁਹਾਡੇ ਮੂੰਹ ਤੇ ਮਤਲਬ ਨਹੀਂ ਮੇਰਾ ਮਤਲਬ ਮੂਤਾ ਜੀ ਗਲਤੀ ਨਾਲ ਮੇਰੇ ਮੂੰਹ ਚੋਂ ਨਿਕਲ ਗਿਆ ਵੈਸੇ ਵੀ ਕਿਸੇ ਨੂੰ ਗਾਲ ਨਹੀਂ ਕੱਢਣੀ ਚਾਹੀਦੀ ਪੰਜਾਬੀ ਦੇ ਇੱਕ ਮਸ਼ਹੂਰ ਗਾਇਕ ਨੇ ਕਿਹਾ ਪਰ ਗਾਲ ਨਹੀਂ ਕੱਢਣੀ ਦੇਖੋ ਸਿਮਰਨ ਜੀ ਆਪਣੇ ਵਿਆਹ ਤੋਂ ਪਹਿਲਾਂ ਮੇਰੀ ਇੱਕ ਸ਼ਰਤ ਹੈ ਕੀ ਮੈਂ ਚਾਹਣਾ ਨੀਤੂ ਨੂੰ ਉਹਦਾ ਹਸਬੰਡ ਮਿਲ ਜੇ ਤੇ ਮਨੂ ਨੂੰ ਉਹਦਾ ਪਾਪਾ ਮੈਨੂੰ ਤੁਹਾਡੀ ਹਰ ਸ਼ਰਤ ਇਹ ਸੋਚੀਏ ਨੀਤੂ ਤੇ ਉਹਦੇ ਘਟਿਆ ਮੇਰਾ ਮਤਲਬ ਨੀਤੂ ਤੇ ਉਹਦੇ ਹਸਬੰਡ ਨੂੰ ਮਿਲਾਉਣ ਬਾਰੇ ਸੋਚੀਏ ਤੁਸੀਂ ਜਿੱਦਾਂ ਕਹਿੰਦੇ ਹੋ ਨਾ ਮੈਂ ਬਿਲਕੁਲ ਉਦਾਂ ਹੀ ਕਰਾਂਗੀ ਮੈਂ ਵੀ ਸੋਚ ਰਹੀ ਸੀ ਕਿ ਨੀਤੂ ਆਪਣੇ ਘਰ ਵਿਦਾ ਹੋ ਜਾਏ ਤੇ ਇਧਰੋਂ ਮੈਂ ਤੁਹਾਡੇ ਘਰ ਮਿਲੇ ਮੇਰਾ ਸੰਸਾਰ ਦੁਖੀ ਕਰਕੇ ਆਪ ਸੁਖੀ ਸੰਸਾਰ ਭਾਲਦੀ ਹੈ ਸਮਝ ਨਹੀਂ ਆਉਂਦੀ ਖੱਲਾ ਬੰਦਾ ਕਿਹਨੂੰ ਕਿਹਨੂੰ ਵਿਦਾ ਕਰਕੇ ਲੈ ਕੇ ਜਾਵੇ